ਬੰਦੇ ਨੂੰ ਕੋਈ ਬਿਮਾਰੀ ਨਹੀਂ ਹੈਗੀ। ਬੋਡੀ ਜਿਹੜੀ ਆ ਵਾਤ ਪਿੱਤ ਕਫ 'ਤੇ ਹੈਗੀ ਆ। ਵਾਤ ਮਤਲਬ ਹਵਾ, ਏਅਰ। ਪਿੱਤ ਮਤਲਬ ਗਰਮੀ, ਜਿਹਦੇ ਨਾਲ ਪਚਦਾ ਸਾਨੂੰ, ਬਾਈਲ। ਕਫ ਮਤਲਬ ਫਲੇਮ, ਜਿਹੜੀ ਕਿ ਵਾਤ ਕੇ ਪਿੱਤ ਕਫ ਜਦੋਂ ਇਹ ਵਿਗੜਦੇ ਆ ਉਦੋਂ ਇਹਨਾਂ ਦੇ ਦੋਸ਼ਾਂ ਕਾਰਨ ਬਿਮਾਰੀ ਹੁੰਦੀ ਆ। ਬਚਪਨ 'ਚ ਜਿਹੜਾ ਕਫ ਖਰਾਬ ਹੁੰਦਾ, ਜਵਾਨੀ 'ਚ ਪਿੱਤ ਖਰਾਬ ਹੁੰਦੀ, ਬੁਢਾਪੇ 'ਚ ਹਵਾ ਖਰਾਬ ਹੁੰਦੀ, ਵਾਤ ਖਰਾਬ ਹੁੰਦਾ। ਇਹ ਸੈੱਟ ਕਿੱਦਾਂ ਕਰਨਾ, ਇਹ ਗੁਰੂ ਸਾਹਿਬਾਨ ਜੀ ਦੀ ਕਿਰਪਾ ਨਾਲ ਤੁਹਾਨੂੰ ਦੱਸਾਂਗੇ।